ਆਹ ਦਰਖਤ ਵੀ ਮਟੇਣਾ ਜੀ ਆ ਦੇਖੋ ਉੱਪਰ ਤੱਕ 3D ਲੁੱਕ 'ਚ ਸੀਗਾ ਇਹ ਆਹ ਵੀ ਮਟੇ ਦੇਣਾ ਸਾਰਾ ਸੋ ਤੁਹਾਨੂੰ ਦੱਸਾਂਗੇ ਕਿ ਸਟੈਪ ਬਾਏ ਸਟੈਪ ਆਪਾਂ ਕਿਵੇਂ ਕਰਨਾ ਹੈ ਹਾਂ ਜੇ ਜਿੱਥੇ ਤੱਕ ਉਤਰ ਰਹੀ ਆ ਉੱਥੇ ਤੱਕ ਆਪਾਂ ਇਸ ਨੂੰ ਉਤਾਰ ਦਾਂਗੇ ਆਹ ਕੁਛ ਸਿੰਗਰੀ ਇੱਧਰ ਆ ਠੀਕ ਪਈ ਆ ਬਟ ਇਸ ਨੂੰ ਵੀ ਆਪਾਂ ਦੁਬਾਰੇ ਥੋੜ੍ਹਾ ਥੋੜ੍ਹਾ ਉੱਪਰ ਇਹਦੇ ਕਰ ਦਾਂਗੇ ਰੰਗ ਨਵੀਂ ਲੁੱਕ ਦੇਵਾਂਗੇ ਅਤੇ ਹਾਥੀ ਤਾਂ ਬੇਚਾਰਾ ਹਾਥੀ ਸਲਾਬ ਨੂੰ ਖਰਾਬ ਕਰਦੇ ਆ ਬਾਕੀ ਐਵੇਂ ਸੀਗਾ ਇਹ ਆਹ ਸਾਰਾ ਸਮੁੰਦਰ ਸੀਗਾ ਇਹ ਗੁਲਾਬ ਦਾ ਫੁੱਲ ਆ ਉਹ ਭੈਣ ਕਹਿੰਦੀ ਵੀ ਆਹ ਠੀਕ ਨਹੀਂ ਲੱਗ ਰਿਹਾ ਇਸ ਨੂੰ ਆਪਾਂ ਮਟੇ ਦਾਂਗੇ ਮੈਂ ਕਿਹਾ ਚਲੋ ਠੀਕ ਆ ਉਹ ਦੋਨੋਂ ਭੈਣ ਭਰਾ ਅਸੀਂ ਲੱਗੇ ਹੋਏ ਹਾਂ ਜੀ ਇਹ ਵੀ ਤੁਸੀਂ ਚੈਨਲ ਦੇਖਦੇ ਹੋ ਸੋ ਅੱਜ ਅਸੀਂ ਪੇਂਟਰ ਬਣੇ ਹੋਏ ਹਾਂ ਤਾਂ ਫਿਰ ਕਲਾਕਾਰ ਬਣਾਂਗੇ ਕਦੇ ਪੇਂਟਰ ਕਦੇ ਕਿਉਂਕਿ ਆਹ ਟਿਕ ਤਾਂ ਕੁਛ ਕੁਛ ਨਾ ਕੁਛ ਕਰਦੇ ਹੀ ਰਹਿੰਦੇ ਹਾਂ ਸਹੀ ਕਿਹਾ ਜੀ ਕਿਉਂਕਿ ਦੇਖੋ ਕੰਮ ਬੰਦੇ ਦਾ ਕਰਮ ਹੁੰਦਾ ਹਨਾ ਵਧੀਆ ਲੱਗ ਰਿਹਾ ਤੁਸੀਂ ਸੁਣਾ ਬਹੁਤ ਵਧੀਆ ਲੱਗ ਰਿਹਾ ਜੀ ਦੇਖੋ ਇਹ ਥੋੜਾ ਜਿਹਾ ਸਲਾਬ ਕਰਨ ਖਰਾਬ ਹੋ ਗਿਆ ਸੀ ਹੁਣ ਅਸੀਂ ਖੁਰਚ ਕੇ ਨਵਾਂ ਬਣਾਵਾਂਗੇ ਇਹਨੂੰ ਵੀ ਆਰਟ ਦਾ ਬੜਾ ਸ਼ੌਂਕ ਆ ਜੀ ਮੈਨੂੰ ਬਹੁਤ ਪਸੰਦ ਆ ਜੀ ਸੀਨਰੀਆਂ ਵਗੈਰਾ ਜਦੋਂ ਮੈਂ ਕੁਛ ਨਾ ਕੁਛ ਬਣਾਉਂਦਾ ਨਾ ਇਹ ਮੇਰੇ ਤੋਂ ਪਹਿਲਾਂ ਕੋਈ ਗਮਲਾ ਲੈ ਕੇ ਬੈਠ ਜੂ ਵੀ ਪੇਂਟ ਕਰਨ ਜਾਂ ਕੁਛ ਸੋ ਇਸ ਤਰ੍ਹਾਂ ਕੁਛ ਨਾ ਕੁਛ ਇਹ ਵੀ ਕਰਦੀ ਰਹਿੰਦੀ ਆ ਸੋ ਦਿਲ ਬੜਾ ਲੱਗਦਾ ਜਦੋਂ ਕੋਈ ਆਰਟ ਦਾ ਕੰਮ ਕਰਦੇ ਆ ਤੇ ਤੁਸੀਂ ਵੀ ਕਰਕੇ ਦੇਖਿਓ ਕਦੇ ਆਹ ਥੋੜ੍ਹੇ ਜਿਹੇ ਪੁੱਤਰ ਰਹਿ ਗਏ ਬਸ ਇਹ ਵੀ ਮਿਟੇ ਦੇਣਾ ਆਹ ਹੁਣ ਇਹ ਸੀਨਰੀ ਆਏ ਤਾਂ ਅੱਗੇ ਅਸੀਂ ਰੀਲਾਂ ਹੀ ਬਣਾਉਂਦੇ ਹੁੰਦੇ ਹਾਂ ਬਟ ਇਹਨੂੰ ਨਵੀਂ ਲੁੱਕ ਦੇ ਦਾਂ ਬਸ ਲੈ ਜੀ ਫੁੱਲ ਹੋ ਗਿਆ ਸਾਫ਼ ਆ ਹੁਣ ਇਹਦੇ 'ਚ ਭਾਬੀ ਨੇ ਥੋੜ੍ਹਾ ਜਿਹਾ ਖਰਾਬ ਜੀ ਕਰਤੀ ਕੰਧ ਆਹ ਪੁੱਟੀ ਭਰ ਦਿਓ ਇੱਥੇ ਅਤੇ ਉਹਤੋਂ ਬਾਅਦ ਇੱਕ ਕੋਟ ਪ੍ਰਾਈਮਰ ਦੇ ਨਾਮ ਦਾ ਇਹਦੇ 'ਤੇ ਮਾਰਾਂਗੇ ਉਸ ਤੋਂ ਬਾਅਦ ਡਿਜ਼ਾਇਨਿੰਗ ਕਰਾਂਗੇ ਲਓ ਜੀ ਹੁਣ ਵੀਡੀਓ ਬਣਾਉਣੀ ਆਪਾਂ ਸ਼ੁਰੂ ਕਰ ਰਹੇ ਹਾਂ ਸਭ ਤੋਂ ਪਹਿਲਾਂ ਝੋਂਪੜੀ ਦਾ ਰੰਗ ਭਰਦੇ ਹਾਂ ਤੁਸੀਂ ਦੇਖੀ ਜਾਓ ਨਾਲ ਨਾਲ ਵੀ ਕਿਹੜਾ ਰੰਗ ਬਣਾਇਆ ਅਤੇ ਕਿਸ ਤਰ੍ਹਾਂ ਇਹ ਮੈਂ ਭਰ ਰਿਹਾ ਜਦੋਂ ਇਸ ਪਾਸੇ ਤੋਂ ਦੇਖਦੇ ਹਾਂ ਨਾ ਖੱਬੇ ਪਾਸੇ ਤੋਂ ਖੜ ਕੇ ਤਾਂ ਐਵੇਂ ਲੱਗਦਾ ਵੀ ਜਿਵੇਂ ਪਾਣੀ ਪਾਣੀ ਜਿਹਾ ਹੋਵੇ ਪਰ ਇਹ ਗਿੱਲਾ ਰੰਗ ਹੈ ਨਾ ਉਹਦੀ ਸ਼ੇਡ ਵੱਜ ਰਹੀ ਆ ਸੁੱਕ ਕੇ ਬੜਾ ਵਧੀਆ ਇਹਦਾ ਦਿੱਖ ਬਾਹਰ ਆਉਜੂਗੀ ਨਿਕਲ ਕੇ ਹੁਣ ਦਰਵਾਜ਼ਾ ਇਹ ਦਰਖਤ ਆਪਾਂ ਥੋੜ੍ਹੇ ਜਿਹੇ ਨਵੇਂ ਜਿਹੇ ਬਣਾ ਰਹੇ ਹਾਂ ਰੈੱਡ ਰੈੱਡ ਕਲਰ ਦੇ ਹੁਣ ਪਹਾੜਾਂ ਦੀ ਵਾਰੀ ਇਹ ਅੱਗੇ ਇਹਦਾ ਹਿੱਸਾ ਝੋਂਪੜੀ ਦੇ ਅੱਗੇ ਵਾਲਾ ਸੋ ਸ਼ੇਡਿੰਗ ਇਹਦਾ ਕੋਈ ਫਾਰਮੂਲਾ ਨਹੀਂ ਹੁੰਦਾ ਹੈਗਾ ਇਹ ਆਪਣੇ ਅੰਦਾਜ਼ੇ ਨਾਲ ਪਾਣੀ ਹੁੰਦੀ ਆ ਇਹ ਹੁਣ ਰਸਤਾ ਪੌੜੀਆਂ ਵੀ ਬਣਾ ਦਿੱਤੀਆਂ ਪਰ ਹੁਣ ਕੋਈ ਬੱਚਾ ਵੀ ਨਾ ਡਿੱਗ ਜਾਵੇ ਝੋਪੜੀ ਵਾਲਾ ਲਾ ਇਸ ਕਰਕੇ ਆਪਾਂ ਬਾੜ ਵੀ ਲਾ ਦਿੰਦੇ ਹਾਂ ਥੋੜ੍ਹੀ ਜਿਹੀ ਆ ਕੁਛ ਮੈਂ ਵੀ ਬਣਾ ਰਹੀ ਆ ਕੁਛ ਵੀਰੇ ਨੇ ਬਣਾਈ ਆ ਅਸੀਂ ਦੋਨੋਂ ਰਲ ਮਿਲ ਕੇ ਚੱਲ ਰਹੇ ਆ ਜੀ ਦੋਨੋਂ ਰਲ ਮਿਲ ਕੇ ਇਹ ਝੋਂਪੜੀ ਬਣਾ ਰਹੇ ਆ ਜੀ ਇੱਕ ਆ ਬਣਾ ਰਹੀ ਆ ਬਣਾ ਦੇ ਕਾ ਜਾ ਬਣਾ ਦੇ ਹਾਂਜੀ ਮੈਨੂੰ ਵੀ ਬਹੁਤ ਜ਼ਿਆਦਾ ਸ਼ੌਂਕ ਹੈ ਜੀ ਇਸ ਕਰਕੇ ਮੈਂ ਵੀ ਬਣਾ ਰਹੀ ਆ ਨਾਲ ਅਸੀਂ ਦੋਨੋਂ ਬਣਾ ਰਹੇ ਆ ਜੀ ਹਾਂ ਤੇ ਜਦੋਂ ਵੀਡੀਓ ਖਤਮ ਹੋ ਜਾਊਗੀ ਜੀ ਦੇਖ ਕੇ ਸਾਨੂੰ ਦੱਸਿਓ ਕਿ ਕਿਵੇਂ ਦੀ ਲੱਗੀ ਆ ਸਾਡੀ ਇਹ ਪੇਂਟਿੰਗ ਇਹ ਮੈਂ ਬਣਾ ਰਹੀ ਆ ਜੀ ਕਾ ਗ੍ਰੀਨ ਕਲਰ ਦਾ ਕਾ ਜੇ ਵੀਡੀਓ ਤੁਹਾਨੂੰ ਪਸੰਦ ਆਈ ਹੋਏਗੀ ਆਸ ਕਰਦੇ ਹਾਂ ਅਤੇ ਤੁਸੀਂ ਲਾਈਕ ਕਰਨਾ ਨਹੀਂ ਭੁੱਲਣਾ ਸ਼ੇਅਰ ਵੀ ਕਰਨਾ ਅਤੇ ਚੈਨਲ ਨੂੰ ਸਬਸਕ੍ਰਾਈਬ ਵੀ ਕਰ ਲੈਣਾ ਵੀ ਅੱਗੇ ਨੂੰ ਤੁਹਾਨੂੰ ਹੋਰ ਅਸੀਂ ਵਧੀਆ ਵਧੀਆ ਵੀਡੀਓ ਦਿਖਾ ਸਕੀਏ ਅਤੇ ਤੁਸੀਂ ਇੰਜੋਏ ਕਰ ਸਕੋ ਸੋ ਦਿਓ ਆਗਿਆ ਮੈਂ ਤੁਹਾਡਾ ਸੱਤਾ ਸਨੋਰੀਆ ਅਤੇ ਮੇਰੇ ਨਾਲ ਲਵਲੀ